ਸਰੋਵਰ ਦੇ ਸਾਹਮਣੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਉਸ ਗੁਰੂ ਮਾਨਿਓ ਗ੍ਰੰਥ ਚੇਤਨਾ ਮਾਰਚ ਵਿੱਚ ਵੱਧ ਚੜ੍ਹ ਕੇ ਹਾਜ਼ਰੀ ਭਰਨੀ ਹੈ ਤੇ ਆਨੰਦਪੁਰ ਸਾਹਿਬ ਦੇ ਨਾਲੇ ਦਰਸ਼ਨ ਕਰੋ, ਨਾਲੇ ਖਾਲਸਾ ਮਾਰਚ ਕੇਸਰੀ ਦਸਤਾਰਾਂ ਸਜਾ ਕੇ ਵੀਰਾਂ ਨੇ ਭੈਣਾਂ ਨੇ ਕੇਸਰੀ ਦੁਪੱਟੇ ਲੈ ਕੇ ਆਉਣਾ ਹੈ, ਪਤਾ ਲੱਗੇ ਖਾਲਸਾ ਜਾ ਰਿਹਾ ਕੋ ਸਤਨਾਮ। ਬਾਜਾਂ ਵਾਲੇ ਸਤਿਗੁਰੂ ਕਹਿਣ, ਧੰਨ ਦਸ਼ਮੇਸ਼ ਪਿਤਾ ਕਹਿਣ, ਇਹ ਮੇਰੇ ਪੁੱਤਰ ਆ ਰਹੇ ਨੇ, ਮੇਰੀਆਂ ਪੁੱਤਰੀਆਂ ਆ ਰਹੀਆਂ ਨੇ, ਮੇਰੀਆਂ ਧੀਆਂ ਆ ਰਹੀਆਂ ਨੇ, ਮੇਰਾ ਸਜਾਇਆ ਖਾਲਸਾ ਆ ਰਿਹਾ ਹੈ। 80,000 ਦਾ ਇਕੱਠ ਧੰਨ ਦਸ਼ਮੇਸ਼ ਪਿਤਾ ਵੇਲੇ ਇਤਿਹਾਸਕਾਰਾਂ ਨੇ ਲਿਖਿਆ। ਸੋ ਆਓ ਉੱਥੇ ਆਪਾਂ ਵੱਧ ਚੜ੍ਹ ਕੇ ਲੱਖਾਂ ਦੀ ਤਾਦਾਦ ਵਿੱਚ, ਦਾਸ ਨੂੰ ਸਤਿਗੁਰਾਂ ਤੇ ਭਰੋਸਾ ਤੇ ਸੰਗਤਾਂ ਤੇ ਮਾਣ ਹੈ ਵੀ ਉੱਥੇ ਘੱਟ ਤੋਂ ਘੱਟ ਵੀ 3-4 ਲੱਖ ਦਾ ਇਕੱਠ ਹੋਣਾ ਹੈ, ਜੋ ਕਿ ਕੁਰਾਲੀ ਤੋਂ ਆਨੰਦਪੁਰ ਸਾਹਿਬ ਤੱਕ ਜਾਣਾ ਨਗਰ ਕੀਰਤਨ, 2-3 ਲੱਖ ਨਗਰ ਕੀਰਤਨ ਵਿੱਚ, ਉੱਥੇ ਵੀ ਸਾਰੇ ਇਲਾਕੇ ਨੇ, ਆਨੰਦਪੁਰ ਸਾਹਿਬ ਦੇ ਇਲਾਕੇ ਨੇ ਇਕੱਠੇ ਹੋਣਾ ਹੈ। ਆਪ ਜੀ ਨੇ ਸਵੇਰੇ 9 ਵਜੇ ਆਪੋ ਆਪਣੀਆਂ ਟਰਾਲੀਆਂ ਵਹੀਕਲ ਲੈ ਕੇ ਇੱਕ ਦਿਨ ਦੀ ਛੁੱਟੀ ਕਰ ਦਿਆਂਗੇ, ਕੋਈ ਵੱਡੀ ਗੱਲ ਨਹੀਂ, ਆਨੰਦ ਵੇਖਣ ਵਾਲਾ ਹੈ। ਸਾਰੀਆਂ ਸੰਗਤਾਂ ਨੇ ਨਗਰ ਕੀਰਤਨ 'ਚ ਪਹੁੰਚਣਾ। ਇੱਕ ਹੋਰ ਬੇਨਤੀ, ਛੁੱਟੀ ਹੈ ਜੀ ਕਹਿੰਦੇ ਐਤਵਾਰ ਹੈ, ਗੁਰੂ ਦੇ ਪਿਆਰੇ ਤੇ ਛੁੱਟੀ ਕਰ ਲੈਂਦੇ ਨੇ, ਛੁੱਟੀ ਹੋਈ ਤੇ ਹੀ ਗਏ ਤੇ, ਜੇ 150 ਨਾਮ ਹੀ ਕਮਾਵਾਂਗੇ ਫਿਰ ਕੀ ਹੋਜੂ, ਜੇ 300 ਦਿਹਾੜੀ ਨਾਮ ਹੀ ਹੋਏਗੀ ਫਿਰ ਕਿਹੜੀ ਗੱਲ ਹੈ, ਜੇ 500 ਕੱਟ ਵੀ ਲੈਣਗੇ ਤਨਖਾਹ ਵਾਲੇ ਫਿਰ ਕਿਹੜੀ ਗੱਲ ਹੈ। ਸਤਿਗੁਰਾਂ ਵਾਸਤੇ ਆਓ, ਲੈ ਹੁਣ ਛੁੱਟੀ ਵੀ ਹੋ ਗਈ, ਨਾਲ 2 ਕੰਮ ਹੋ ਗਏ ਇਕੱਠੇ। ਸੰਗਤਾਂ ਨੂੰ ਬੇਨਤੀ ਹੈ ਕਿ 10 ਮਾਰਚ ਨੂੰ ਐਤਵਾਰ ਵਾਲੇ ਦਿਨ ਵੱਧ ਚੜ੍ਹ ਕੇ ਆਉਣਾ। ਤੇ ਇੱਕ ਹੋਰ ਬੇਨਤੀ, ਅੰਮ੍ਰਿਤ ਵਾਲੇ ਵੀ ਤਿਆਰ ਕਰੋ 4-4, 5-5। ਸੰਗਰਾਂਦ ਤੇ ਜਿਹੜੀਆਂ ਸੰਗਤਾਂ ਗਈਆਂ ਸੀ ਨਾ, ਉਹਨਾਂ ਨੂੰ ਆਖਿਆ ਭਾਈ ਕਰੋ ਬਾਵਾਂ ਖੜੀਆਂ, ਜਿਹੜੇ 5-5 ਅੰਮ੍ਰਿਤ ਵਾਸਤੇ ਤਿਆਰ ਕਰੋਗੇ। ਬਹੁਤ ਲਿਸਟ ਆਈ ਹੈ ਬਾਬਾ ਜੀ ਕਹਿੰਦੇ, ਬੇਅੰਤ ਸੰਗਤਾਂ ਨਾਮ ਲਿਖਾ ਰਹੀਆਂ ਨੇ ਅੰਮ੍ਰਿਤ ਛਕਣ ਵਾਸਤੇ। ਤੇ ਤੁਹਾਡੇ ਚਰਨਾਂ 'ਚ ਵੀ ਬੇਨਤੀ ਹੈ ਕਿ ਵੱਧ ਤੋਂ ਵੱਧ ਸੰਗਤਾਂ ਨਗਰ ਕੀਰਤਨ ਵਿੱਚ ਹਾਜ਼ਰੀਆਂ ਭਰੋ ਤੇ ਅੰਮ੍ਰਿਤ ਵਾਸਤੇ ਉਹਦੇ 'ਚ 2, 3, 4, 5, 10 ਜਿੰਨੇ ਤਿਆਰ ਹੋ ਸਕਣ ਨਗਰ ਕੀਰਤ ਉੱਥੇ ਅੰਮ੍ਰਿਤ ਸੰਚਾਰ 'ਚ ਲੈ ਕੇ ਚੱਲੋ। 7 ਦਾ ਦੀਵਾਨ, 8 ਨੂੰ ਸਾਰਾ ਦਿਨ ਅੰਮ੍ਰਿਤ ਸੰਚਾਰ ਹੋਣਾ, 9 ਨੂੰ ਸਾਰਾ ਦਿਨ ਅੰਮ੍ਰਿਤ ਸੰਚਾਰ ਹੋਣਾ, ਲਗਾਤਾਰ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ। ਮਹਾਰਾਜ ਨੇ ਮਿਹਰ ਕੀਤੀ ਹੈ ਤੇ ਲਾਹਾ ਲਈਏ, ਆਪਣੇ ਇਲਾਕੇ ਦਾ ਬਹੁਤ ਵੱਡਾ ਸਮਾਗਮ ਆ ਰਿਹਾ, ਉੱਥੇ ਫਿਰ ਸਾਰੇ ਤਖਤਾਂ ਦੇ ਜਥੇਦਾਰਾਂ ਨੇ ਵੀ ਹਾਜ਼ਰੀ ਭਰਨੀ ਹੈ, ਹੋਰ ਵੀ ਬੇਅੰਤ ਗੁਰਮੁਖਾਂ ਨੇ ਆਉਣਾ, ਵੱਧ ਚੜ੍ਹ ਕੇ ਹਾਜ਼ਰੀਆਂ ਭਰੋ। ਦਾਸ ਨੇ ਵੀ 3 ਦਿਨ, 7 ਨੂੰ ਵੀ, 8 ਨੂੰ ਵੀ ਤੇ 9 ਨੂੰ ਵੀ, 3 ਦਿਨ ਦਾਸ ਨੇ ਹਾਜ਼ਰੀ ਭਰਨੀ ਹੈ। ਬਾਬਾ ਬਲਵਿੰਦਰ ਸਿੰਘ ਜੀ ਵੀ ਦਿਨ ਰਾਤ ਲੱਗੇ ਨੇ, ਦਿਨ ਕਿਤੇ ਰਾਤ ਕਿਤੇ, ਥਾਂ ਥਾਂ ਤੇ ਜਾ ਕੇ ਬੜਾ ਉੱਦਮ ਉਪਰਾਲਾ ਕਰ ਰਹੇ ਨੇ। ਸਤਿਗੁਰ ਮਿਹਰ ਕਰਨ, ਸਾਰੇ ਆਪਾਂ ਰਲ ਮਿਲ ਕੇ ਨਗਰ ਕੀਰਤਨ 'ਚ ਹਾਜ਼ਰੀ ਭਰੀਏ ਤੇ ਦੀਵਾਨ ਵੀ ਹੈ ਰਾਤ ਦਾ, ਵੱਧ ਚੜ੍ਹ ਕੇ ਹਾਜ਼ਰੀਆਂ ਭਰੋ ਭਾਈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਝੰਡੀਆਂ ਦੀ ਸੇਵਾ ਕੋਈ ਕਰ ਸਕਦਾ ਹੈ ਉਹ ਵੀ ਕਰੋ, ਬਾਕੀ ਦਸਤਾਰਾਂ ਕੇਸਰੀ ਤੇ ਕੇਸਰੀ ਦੁਪੱਟੇ ਲੈ ਕੇ ਭੈਣਾਂ ਨੇ ਉੱਥੇ ਹਾਜ਼ਰੀ ਭਰਨੀ ਹੈ। ਇਹ ਬੇਨਤੀ ਵੱਲ ਜ਼ਰੂਰ ਧਿਆਨ ਦੇਣਾ ਹੈ। ਪਿੰਡ ਚਿੱਲਾ ਨੇੜੇ ਸੁਹਾਣਾ ਮੋਹਾਲੀ, 11 ਤੇ 12 ਅਕਤੂਬਰ ਦੇ, 10 ਨੂੰ ਨਗਰ ਕੀਰਤਨ ਤੇ ਸਾਧ ਸੰਗਤ ਜੀ ਰਾਤ ਦੇ ਫਿਰ ਦੀਵਾਨ ਨੇ 11 ਤੇ 12 ਅਕਤੂਬਰ ਦੇ ਪਿੰਡ ਚਿੱਲਾ 2 ਦੀਵਾਨ ਸਾਰੀਆਂ ਸੰਗਤਾਂ ਨੇ ਉਹਦੇ ਵਿੱਚ ਵੀ ਵੱਧ ਚੜ੍ਹ ਕੇ ਹਾਜ਼ਰੀ ਭਰਨੀ ਹੈ। ਹਾਂਜੀ, ਇੱਕ ਇੰਗਲੈਂਡ ਤੋਂ ਨਗਰ ਕੀਰਤਨ ਆਉਣਾ ਹੈ 4 ਅਕਤੂਬਰ ਨੂੰ, ਜੋ ਕਿ ਇੰਗਲੈਂਡ ਤੋਂ ਅੰਮ੍ਰਿਤਸਰ ਸਾਹਿਬ ਪਹੁੰਚਣਾ 4 ਅਕਤੂਬਰ ਨੂੰ, ਫਿਰ ਅੰਮ੍ਰਿਤਸਰ ਦਰਬਾਰ ਸਾਹਿਬ ਜਾਣਾ ਹੈ। ਉਹਨਾਂ ਸੰਗਤਾਂ ਨੇ ਵੀ ਨਗਰ ਕੀਰਤਨ ਵਿੱਚ ਇੰਗਲੈਂਡ ਤੋਂ 250-300 ਦਾ ਜਥਾ
ਤੇ ਪਹਿਲੀ ਵਾਰੀ ਇਹ ਇਤਿਹਾਸ ਵਿੱਚ ਹੋ ਰਿਹਾ ਵੀ ਇੰਗਲੈਂਡ ਤੋਂ ਪਹਿਲੀ ਵਾਰੀ ਨਗਰ ਕੀਰਤਨ ਜਥੇ ਤੇ ਆਉਂਦੇ ਨੇ ਪਰ ਮਰ ਦੇ ਸਰੂਪ ਵੀ ਆਉਣਗੇ ਤੇ ਪੰਜ ਪਿਆਰੇ ਵੀ ਆਉਣਗੇ ਸਪੈਸ਼ਲ ਜਹਾਜ਼ ਆਉਣਾ ਆਖੋ ਸਤਨਾਮ ਹੁਣ ਆਓ ਭਾਈ ਬਾਬਾ ਜੀ ਕਹਿੰਦੇ ਸੱਤਰ ਚਲੋ ਸੱਤਰ ਪ੍ਰਾਣੀਆਂ ਨੇ ਉੱਥੋਂ ਮਨ ਵੀ ਬਣਾਏ ਨੇ ਨਾਮ ਵੀ ਲਿਖਾਏ ਨੇ ਚਲੋ ਬਾਕੀ ਬੇਨਤੀ ਆ ਸਟੇਜ ਸੈਕਟਰੀ ਕਰ ਦਿਓ ਉਹਨੇ ਸਾਰਾ ਕੰਮ ਮੇਰੇ ਤੇ ਲੈਂਦੇ ਨੇ ਸਟੇਜ ਸੈਕਟਰੀ ਦਾ ਵੀ ਸੋ ਹੁਣ ਪੜ੍ਹੋ ਪਿਆਰ ਨਾਲ ਆਨੰਦ ਸਾਹਿਬ ਫਿਰ ਅਰਦਾਸ ਫਿਰ ਹੁਕਮਨਾਮੇ ਫਿਰ ਸਾਰਿਆਂ ਨੇ ਜਾਣਾ ਆਓ ਥੋੜ੍ਹਾ ਜਿਹਾ ਸਮਾਂ ਇੱਕ ਬੇਨਤੀ ਹੈ ਵੀ ਥੋੜ੍ਹਾ ਜਿਹਾ ਸਮਾਂ ਜਾਪ ਕਰੀਏ ਸਾਰਿਆਂ ਨੂੰ ਬੇਨਤੀ ਅੱਖਾਂ ਬੰਦ ਕਰਕੇ ਬੈਠੋ ਚੌਂਕੜੇ ਮਾਰ ਕੇ ਕਿਸੇ ਨੇ ਖੜੇ ਨਹੀਂ ਆਉਣਾ ਤੇ ਮਾਇਆ ਲੈ ਕੇ ਸਟੇਜ ਤੇ ਨਹੀਂ ਆਉਣਾ ਕਿਸੇ ਨੇ ਮਾਇਆ ਲੈ ਕੇ ਸਟੇਜ ਤੇ ਨਹੀਂ ਆਉਣਾ ਬਿਲਕੁਲ ਇਕਾਗਰਤਾ ਬਣਾ ਕੇ ਅੱਖਾਂ ਬੰਦ ਕਰਕੇ ਬੈਠਣਾ ਭਾਈ ਮਨ ਜੋੜ ਕੇ ਇੱਥੇ ਜਾਪ ਕਰਾਂਗੇ ਮਨ ਜੁੜੇਗਾ ਹੋ ਸਕਦਾ ਘਰ ਵੀ ਸੁਭਾਅ ਪੈ ਜੇ ਇੱਥੋਂ ਹੀ ਸਤਸੰਗ ਜੀ ਆਦਤ ਬਣੇਗੀ ਨਾ ਜਿਵੇਂ ਵੈਦ ਕਹਿੰਦਾ ਇੱਕ ਪੁੜੀ ਇੱਥੇ ਖਾ ਲਾ ਬਾਕੀ ਘਰ ਜਾ ਕੇ ਖਾ ਲਈ ਉਹ ਟਾਈਮ ਤੇ ਨਹੀਂ ਕਈ ਵਾਰੀ ਇੱਕ ਪੁੜੀ ਦੇਂਦਾ ਇੱਕ ਖੁਰਾਕ ਇੱਥੇ ਖਾ ਲਓ ਤੇ ਇੱਕੋ ਖੁਰਾਕ ਨਾਲ ਗੱਲ ਨਹੀਂ ਬਣਦੀ ਘਰ ਜਾ ਕੇ ਵੀ ਦਵਾਈ ਲੈਣੀ ਪੈਂਦੀ ਇੱਥੇ ਵੀ ਥੋੜ੍ਹਾ ਜਿਹਾ ਸਮਾਂ ਸਾਰੇ ਅੱਖਾਂ ਬੰਦ ਕਰਿਓ ਤੇ ਬੋਲਿਓ ਵੀ ਨਾਲ ਨਾਲ ਗੱਜ ਕੇ ਜਿੰਨੀ ਕੁ ਪਿਆਰ ਨਾਲ ਤੇ ਇੰਜ ਸਮਝਣਾ ਸਤਿਗੁਰੂ ਹਾਜ਼ਰ ਨਾਜ਼ਰ ਨੇ ਸਾਰੇ ਗੱਜ ਕੇ ਬੋਲਿਓ ਵਾਹਿਗੁਰੂ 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 ਬੋਲੋ ਵਾਹਿਗੁਰੂ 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 ਸਤਿਗੁਰੂ ਵੇਖ ਰਹੇ ਨੇ ਸਾਨੂੰ ਗੁਰੂ ਵਾਹਿਗੁਰੂ ਗੁਰੂ ਵਾਹਿਗੁਰੂ ਗੁਰੂ ਵਾਹਿਗੁਰੂ ਗੁਰੂ ਵਾਹਿਗੁਰੂ
Why,